ਦਰਸ਼ਕੋ ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਜੀ ਡਾਕਟਰ ਸਾਹਿਬ। ਪਹਿਲੇ ਸੈਗਮੈਂਟ ਵਿੱਚ ਆਪਾਂ ਡਿਸਕਸ ਕੀਤਾ ਮਹਾਨ ਭਾਰਤ ਦਾ ਮਹਾਨ ਜਸਟਿਸ, ਤੇ ਹੁਣ ਆਪਾਂ ਅਗਲੇ ਸਵਾਲ ਵਧਦੇ ਹਾਂ। ਕੀ ਕਹਿਣਾ ਚਾਹੋਗੇ ਤੁਸੀਂ ਅਗਲੇ ਸਵਾਲ? ਮੇਘਾ ਪਾਨਸਰੇ ਇਹ ਬੀਬੀ ਅਸਿਸਟੈਂਟ ਪ੍ਰੋਫੈਸਰ ਹੈ ਸ਼ਿਵਾਜੀ ਯੂਨੀਵਰਸਿਟੀ ਕੋਲਾਪੁਰ ਚ ਜੀ, ਉੱਥੇ ਰਸ਼ੀਅਨ ਪੜ੍ਹਾਉਂਦੀ ਹੈ। ਔਰ ਗੋਵਿੰਦ ਪਾਨਸਰੇ ਜਿਨ੍ਹਾਂ ਦਾ ਹਿੰਦੂਤਵੀ ਫੋਰਸਿਸ ਨੇ ਮਰਡਰ ਕੀਤਾ ਸੀ, ਉਹਨਾਂ ਦੀ ਡਾਟਰ ਹੈ। ਔਰ ਮੈਨੂੰ ਮੇਰੀਆਂ ਨਜ਼ਰਾਂ ਚੋਂ ਅੱਜ ਉਹਨਾਂ ਦੀ ਇੱਕ ਲਿਖਤ ਗੁਜ਼ਰੀ ਜਿਸ ਦਾ ਟਾਈਟਲ ਹੈ ਇਨਜਸਟਿਸ, ਇੰਟੋਲਰੈਂਸ ਐਂਡ ਇੰਟੀਮੀਡੇਸ਼ਨ ਇਨ ਦਾ ਮੇਕਿੰਗ ਆਫ ਏ ਹਿੰਦੂ ਰਾਸ਼ਟਰ। ਕਿ ਹੁਣ ਹਿੰਦੂ ਰਾਸ਼ਟਰ ਵੱਲ ਵਧਣ ਲਈ, ਜਿਹਦਾ ਅਸੀਂ ਪਹਿਲਾਂ ਹੀ ਜ਼ਿਕਰ ਕਰਕੇ ਹਟੇ, ਕਿਵੇਂ ਇਨਜਸਟਿਸ, ਅਨਿਆਂ, ਇੰਟੋਲਰੈਂਸ ਅਸਹਿਣਸ਼ੀਲਤਾ ਤੇ ਇੰਟੀਮੀਡੇਸ਼ਨ, ਜਿਸ ਨੂੰ ਤੁਸੀਂ ਕਹਿੰਦੇ ਨੇ ਡਰਾਣਾ ਧਮਕਾਣਾ, ਇਹ ਦਬਾਅ ਬਣਾ ਕੇ ਕਿ ਵੀ ਬੰਦੇ ਬਣ ਜਾਓ, ਇੰਟੀਮੀਡੇਟ ਕਰਕੇ ਕਿਵੇਂ ਹਿੰਦੂ ਰਾਸ਼ਟਰ ਬਣ ਰਹੇ। ਔਰ ਜਿਹੜੀ ਹੁਣ ਇਸ ਸਾਰੇ ਪੀਰੀਅਡ ਦੇ ਵਿੱਚ ਜਿਹੜੇ ਆਜ਼ਾਦ ਆਵਾਜ਼ਾਂ ਚੁੱਕਣ ਵਾਲੇ ਸੀ, ਜਿਨ੍ਹਾਂ 'ਚ ਇਸ ਬੀਬੀ ਦੇ ਪਿਤਾ ਪਾਨਸਾਰੇ ਕਬੁਰਜੀ, ਇਹ ਵੀ ਬਹੁਤ ਵੱਡੇ ਐਕਟਿਵਿਸਟ ਸੀ, ਔਰ ਤਪੋਲਕਰ, ਉਹਨਾਂ ਨੇ ਜਿਹੜਾ ਡੈਮੋਕ੍ਰੇਸੀ ਦੇ ਲਈ ਕੁਰਬਾਨੀਆਂ ਦਿੱਤੀਆਂ ਨੇ, ਔਰ ਹਿੰਦੂਤਵੀਆਂ ਨੇ, ਔਰ ਇਹਨਾਂ ਦੀ ਜਿਹੜੀ ਅਭਿਨਵ ਭਾਰਤੀ ਔਰ ਦੂਜੀਆਂ ਇਸ ਕਿਸਮ ਦੀਆਂ ਇਹਨਾਂ ਨੇ RSS ਨੇ ਆਪਣੇ ਵਿੰਗ ਬਣਾਏ ਹੋਏ ਨੇ ਦਹਿਸ਼ਤਗਰਦਾਂ ਦੇ, ਇਹ ਉਹਨਾਂ ਨੇ ਇਹਨਾਂ ਸਾਰਿਆਂ ਨੂੰ ਜਿਨ੍ਹਾਂ ਦੇ ਮੈਂ ਨਾਂ ਲਏ ਨੇ ਉਹਨਾਂ ਦੇ ਕਤਲ ਕੀਤੇ ਨੇ ਜੀ। ਦਾ ਵੈਟਰਨ ਰੈਸ਼ਨਲਿਸਟ ਥਿੰਕਰ, ਰਾਈਟਰ ਐਂਡ ਕਮਿਊਨਿਸਟ ਲੀਡਰ ਗੋਵਿੰਦ ਪਾਨਸਾਰੇ। ਹੁਣ ਇਹ ਜਿਹੜੇ ਗੋਵਿੰਦ ਪਾਨਸਾਰੇ ਹੈ, ਜਿਹੜੀ ਰੈਸ਼ਨਲਿਸਟ ਸੁਸਾਇਟੀ ਹੈ, ਜਿਹੜੇ ਸਿਰਫ ਦਲੀਲ ਤੇ ਆਧਾਰਿਤ, ਇਹਨਾਂ ਨੂੰ ਪੰਜਾਬ 'ਚ ਵੀ ਤਰਕਸ਼ੀਲ ਸੁਸਾਇਟੀ ਕਹਿੰਦੇ ਨੇ। ਇਹ ਕੋਈ ਸੁਪਰਸਟੀਸ਼ਨ, ਕੋਈ ਵਹਿਮਾਂ ਭਰਮਾਂ 'ਚ ਨਹੀਂ ਮੰਨਦੇ, ਕਹਿੰਦੇ ਨੇ ਵੀ ਹਰ ਚੀਜ਼ ਦੀ ਐਕਸਪਲੇਨੇਸ਼ਨ ਹੈ। ਔਰ ਕਈ ਵਾਰ ਇਹ ਤਰਕਸ਼ੀਲ ਸੁਸਾਇਟੀ ਵਾਲੇ ਪੰਜਾਬ 'ਚ ਚੈਲੰਜ ਕਰਦੇ ਨੇ ਭੂਤਾਂ ਪ੍ਰੇਤਾਂ ਵਾਲਿਆਂ ਨੂੰ। ਹੁੰਦਾ ਨਾ ਕਈ ਘਰਾਂ 'ਚ ਹੁੰਦਾ ਹੈ ਕਿ ਜੀ ਉਹ ਜਿਹੜਾ ਉਹ ਸਵੇਰ ਵੇਲੇ 4 ਵਜੇ ਟੈਚੀ 'ਚ ਪਏ ਕੱਪੜੇ ਕੱਟੇ ਜਾਂਦੇ ਨੇ, ਕੋਈ ਹੋਰ ਹੁੰਦਾ ਹੈ ਰਾਤ ਨੂੰ ਕੋਈ ਆ ਕੇ ਪੱਥਰ ਮਾਰਦਾ ਹੈ ਕੋਈ ਦੂਜਾ। ਸੋ ਇਸ ਕਿਸਮ ਦੀਆਂ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਇਸ ਕਿਸਮ ਦੀਆਂ ਘਟਨਾਵਾਂ ਨੂੰ ਇਹਨਾਂ ਨੇ ਐਕਸਪੋਜ਼ ਕੀਤਾ ਕਿ ਬਹੁਤ ਵਾਰੀ ਉਹ ਘਰ ਦੀ ਕੋਈ ਹੁੰਦੀ ਹੈ ਨੌਂ ਜਾਂ ਦੂਜੀ ਜਿਹਨੂੰ ਦੁਖੀ ਕੀਤਾ ਹੁੰਦਾ, ਉਹ ਸਵੇਰ ਵੇਲੇ ਕੈਂਚੀ ਲੈ ਕੇ ਕੱਪੜੇ ਐਨ ਕਹਿੰਦੇ ਵਿੱਚੋਂ ਗੋਲ ਗੋਲ ਕੱਟੇ ਜਾਂਦੇ ਨੇ, ਵੱਟੇ ਮਾਰਨ ਵਾਲੇ ਵੀ ਉਹਨਾਂ ਦੇ ਆਪਣੇ। ਸੋ ਇਹ ਇਹਨਾਂ ਨੇ ਜਿਹੜਾ ਇਸ ਸਾਰੇ ਦਾ, ਇਸ ਮੂਵਮੈਂਟ ਦਾ ਬਹੁਤ ਵੱਡਾ ਬੰਦਾ ਸੀ ਗੋਵਿੰਦ ਪਾਨਸਾਰੇ, ਜਿਹਨੇ ਦੱਸਿਆ ਸੀ ਕਿ ਵੀ ਕਿਵੇਂ ਫਿਰ ਉਹ ਤਾਂਤਰਿਕ ਆ ਜਾਂਦੇ ਨੇ, ਭੂਤ ਕੱਢਣ ਵਾਲੇ ਆ ਜਾਂਦੇ ਨੇ, ਕਿਵੇਂ ਉਹ ਸਾਰਾ ਜਿਹੜਾ ਪਖੰਡਵਾਦ ਖੜਾ ਕੀਤਾ ਹੁੰਦਾ ਉਹਨਾਂ ਨੇ। ਸੋ ਇਹ ਰਾਈਟਰ ਵੀ ਸੀ, ਥਿੰਕਰ ਵੀ ਸੀ, ਔਰ ਕਮਿਊਨਿਸਟ ਲੀਡਰ ਵੀ ਸੀ। was brutally assassinated in Kolhapur on February 20th, 2015. ਮੋਦੀ ਦੇ ਬਣਨ ਤੋਂ ਬਾਅਦ ਇਸ ਦਾ ਕਤਲ ਕੀਤਾ। More than 2 years have passed, but justice remains elusive. The same is true for Narendra Dabolkar and M.M. Kalburji, whose second death anniversary is 3 months away. All 3 men were also killed by right-wing fundamentalists. ਇਹ ਵੀ ਉਹਨਾਂ ਨੇ ਮਾਰ ਦਿੱਤੇ ਔਰ ਅਜੇ ਤੱਕ ਕੋਈ ਜਸਟਿਸ ਨਹੀਂ ਹੈ ਜੀ। The investigations into the assassinations have been very slow and have moved only because the Dabolkar and Pansare families have petitioned the High Court to monitor the investigation. The police have managed to arrest only 2 suspects so far and 2 have been absconding. All the accused are associated with the radical Hindutava organization Sanatan Sanstha and Hindu Jagriti Samiti with their totally unconstitutional agenda of establishing a Hindu Rashtra in the country. ਕਿ ਵੀ ਆਹ 2 ਸੰਸਥਾਵਾਂ ਦੇ ਨਾਲ ਜੁੜੇ ਬੰਦੇ ਨੇ, ਔਰ ਇਹ ਵੀ ਜਿਹੜੀ ਥੋੜੀ ਬਹੁਤ ਪ੍ਰੋਗਰੈਸ ਹੈ ਉਹਨਾਂ ਨੇ ਹਾਈ ਕੋਰਟ 'ਚ ਕਿਹਾ, ਔਰ ਹਾਈ ਕੋਰਟ ਦੀ ਸੁਪਰਵਿਜ਼ਨ ਥੱਲੇ ਥੋੜੀ ਬਹੁਤ ਪ੍ਰੋਗਰੈਸ ਹੋਈ ਹੈ, ਅਦਰਵਾਈਜ਼ ਕੁਛ ਨਹੀਂ ਹੋਤਾ। ਚਾਰਜ ਸ਼ੀਟਸ filed by the police in the Dabolkar and Pansare cases clearly mention that the accused are absconding since the Margao bomb explosion case in Goa in 2009. In spite of objections on the pressure tactics used by the lawyers of accused and the spokesperson of Sanatan Sanstha, no action has been taken against them. The state government has not yet declared the absconding suspects as wanted in Pansare case. The investigation officer is changed at every interval and the activists demand to hand over the case to a dedicated team for investigation is also pending with the government. ਹੁਣ ਇਹ ਉਹੀ ਕਹਾਣੀ ਹੈ। ਜਦੋਂ ਅਸੀਂ ਨਵੰਬਰ 84 ਦੀ ਗੱਲ ਦੇਖਦੇ ਜੀ, 32-33 ਸਾਲ ਬਾਅਦ ਵੀ ਹੁਣ ਵੀ 3 ਦਿਨ ਪਹਿਲਾਂ ਸੀ ਟਾਈਟਲਰ ਨੂੰ ਕਿਹਾ, ਉਹਨੇ ਕਿਹਾ ਮੈਂ ਨਹੀਂ ਲਾਈ ਡਿਟੈਕਟਰ ਲੈਣਾ, ਟੈਸਟ ਲਏਗਾ ਨਹੀਂ ਲਏਗਾ, ਉਹਦਾ ਪਾਸਪੋਰਟ ਰੱਖ ਲਿਆ। ਜੇ 33 ਸਾਲ ਬਾਅਦ ਹਜ਼ਾਰਾਂ ਸਿੱਖਾਂ ਦੇ ਕਾਤਲ ਦਿੱਲੀ ਦੇ ਵਿੱਚ ਕੈਪੀਟਲ 'ਚ, ਜੇ ਉਹਨਾਂ ਦਾ ਕਿਸੇ ਦਾ ਵਾਲ ਵਿੰਗਾ ਨਹੀਂ ਨਾ ਹੋਇਆ
ਤੇ ਇਹ ਵਿਚਾਰੇ ਤਾਂ ਬੈਠੇ ਹੀ ਉਹਨਾਂ ਸਟੇਟਾਂ 'ਚ ਹੋਏ ਨੇ, ਕੋਈ ਮਹਾਰਾਸ਼ਟਰ 'ਚ ਹੈ, ਕੋਈ ਮੱਧ ਪ੍ਰਦੇਸ਼ ਹੈ, ਪੂਨੇ, ਕੋਲਾਪੁਰ, ਜਿੱਥੇ ਕਿ ਸਰਕਾਰਾਂ ਹੀ ਉਹਨਾਂ ਦੀਆਂ ਨੇ ਬੀਜੇਪੀ ਦੀਆਂ, ਔਰ ਇਹ ਬੀਬੀਆਂ ਸਟਰਗਲ ਕਰ ਰਹੀਆਂ ਕਿ ਵੀ ਅਸੀਂ ਖਾਸ ਤੌਰ ਤੇ ਇਹ ਡਾਟਰ ਉਹਨਾਂ ਦੀ ਜਿਹੜੀ ਰੈਸ਼ਨਲਿਸਟ ਹੈ। ਹੁਣ ਫੰਡਾਮੈਂਟਲਿਜ਼ਮ ਹੈਜ਼ ਨੋ ਰਿਲੀਜਨ, ਇੱਕ ਉਹਨਾਂ ਇਸ ਟਾਈਟਲ ਥੱਲੇ ਉਹਨਾਂ ਬੀਬੀ ਨੇ ਲਿਖਿਆ, it is really painful to define justice in cases where people are killed because their ideology and expression of thought are not acceptable to some. Regardless of political affiliation, the government seems to be insensitive in solving these crimes and punishing the guilty. Not even a single arrest has been made in Kalburji case yet. 2 ਸਾਲ ਹੋ ਗਏ ਨੇ, ਔਰ ਇਹ ਕਲਬੁਰਜੀ ਕੇਸ ਦੇ ਵਿੱਚ ਵੀ ਜਿਹੜਾ ਇਹ ਬਹੁਤ ਵੱਡਾ ਰਾਈਟਰ ਸੀ ਕਲਬੁਰਜੀ ਵੀ, ਹੁਣ ਤੱਕ ਕੋਈ ਅਰੈਸਟ ਨਹੀਂ ਹੋਈ। ਔਰ ਉਹਨਾਂ ਨੇ ਫਿਰ ਫੰਡਾਮੈਂਟਲਿਜ਼ਮ ਐਂਡ ਫੈਨੇਟਿਸਿਜ਼ਮ ਇਜ਼ ਨਾਟ ਅ ਕਰੈਕਟਰਿਸਟਿਕ ਫੀਚਰ ਆਫ ਐਨੀ ਸਪੈਸੀਫਿਕ ਰਿਲੀਜਨ, ਕਿ ਕੋਈ ਧਰਮ ਥੋੜੀ ਸਿਖਾਉਂਦਾ ਹੈ ਕਿ ਵੀ ਤੁਸੀਂ ਕਿਸੇ ਦਾ ਕਤਲ ਕਰਨਾ ਹੈ ਜਾਂ ਜਿਹੜਾ ਕੱਟੜਵਾਦ ਹੈ। ਫਾਰੂਕ ਹਮੀਦ, a young activist of Dravid Vidutri Kaljam, was killed by Muslim fundamentalists on March 17, 2017 in Coimbatore, Tamil Nadu. The DMK is an offshoot of the DMK founded by Periyar in 1940s and propagates atheism and rationalism. Being an atheist in individual life is something accepted by the society, but it seems one cannot propagate atheism the way others propagate a religious faith without risking one's life. Farooq openly expressed his ideology. He had posted comments about atheism, criticizing religion and caste on his Facebook page. He was the administrator of a WhatsApp group called Allah Murdabad, meaning there is no God. The result, he was killed, reports say, by his own friends. Farooq's murder is in fact a threat to all Muslim youth who embrace atheism or even rationalism. The Coimbatore incident is in essence no different from those where the victims belong to the Hindu religion and were killed by Hindu fanatics. ਸੋ ਇਹਨੇ ਆਪਣਾ ਕੇਸ ਬਿਲਡ ਕਰਨ ਲਈ ਕਿ ਵੀ ਇਹ ਨਾ ਹੋਏ ਲੱਗੇ ਕਿ ਮੈਂ ਕੋਈ ਹਿੰਦੂ ਫੈਨੇਟਿਕਸ ਦੇ ਖਿਲਾਫ ਹੀ ਕਹਿ ਰਹੀ ਹਾਂ, ਵਿੱਚ ਏਥੀਇਸਟ ਹੁੰਦਾ ਨਾਸਤਕ, ਕਿ ਵੀ ਜਿਹੜੇ ਡਿਕਲੇਅਰ ਕਰਦੇ ਨੇ ਵੀ ਅਸੀਂ ਨਾਸਤਕ ਹਾਂ। ਕੋਈ ਇੰਡੀਵਿਜੂਅਲ ਲਾਈਫ 'ਚ ਤਾਂ ਨਾਸਤਕ ਹੋ ਸਕਦਾ ਹੈ, ਉਹਦੇ ਤੇ ਕੋਈ ਨਹੀਂ ਹੁੰਦਾ, ਪਰ ਜਦੋਂ ਕੋਈ ਨਾਸਤਕਵਾਦ ਨੂੰ ਪ੍ਰੋਪੇਗੇਟ ਕਰਦਾ ਹੈ ਤੇ ਫਿਰ ਉਹ ਵੀ ਉਨਾ ਹੀ ਹਮਲੇ ਦਾ ਸ਼ਿਕਾਰ ਹੁੰਦਾ, ਜਿਵੇਂ ਉਹਨੇ ਫਾਰੂਕ ਹਮੀਦ ਦੀ ਗੱਲ ਕੀਤੀ ਕਿ ਉਹਨੇ ਜਿਹੜਾ ਉਹ ਇਸਲਾਮ 'ਚ ਯਕੀਨ ਰੱਖਣ ਵਾਲਾ ਕਦੇ ਹੋਏਗਾ, ਪਰ ਉਹਨੇ ਆਪਣੇ ਆਪ ਨੂੰ ਨਾਸਤਕ ਐਲਾਨਿਆ ਤੇ ਉਹਦੇ ਦੋਸਤਾਂ ਨੇ ਉਹਦਾ ਮਰਡਰ ਕੀਤਾ। ਫਿਰ ਸ਼ਰਿੰਕਿੰਗ ਫਰੀडम्स, ਦ ਸਿਚੁਏਸ਼ਨ ਇਨ ਇੰਡੀਆ ਇਜ਼ ਗਰੋਇੰਗ ਮੋਰ ਕੰਪਲੈਕਸ ਬਾਈ ਦ ਡੇ, ਕਿ ਭਾਰਤ ਦੇ ਵਿੱਚ ਸਥਿਤੀ ਬਹੁਤ ਬਦਤਰ ਹੋ ਰਹੀ ਹੈ। ਦ ਸਪੇਸ ਫਾਰ ਫ੍ਰੀ ਐਕਸਪ੍ਰੈਸ਼ਨ ਐਂਡ ਫਰੀडम ਇਜ਼ ਸ਼ਰਿੰਕਿੰਗ ਰੈਪਿਡਲੀ, ਆਜ਼ਾਦਾਨਾ ਸੋਚ ਦੇ ਲਈ ਬਹੁਤ ਥਾਂ ਘਟਦੀ ਜਾ ਰਹੀ ਹੈ। ਫਾਸ਼ਿਸਟ ਫੋਰਸਿਸ ਆਰ ਟਰਾਈਂਗ ਟੂ ਸ਼ਟ ਵੌਇਸਿਸ ਆਫ ਫਰੀडम and we are compelled to fight the battle in the available space, ਕਿ ਸਾਨੂੰ ਤੱਕ ਕੇ ਪਾਸੇ ਕਰ ਦਿੱਤਾ ਹੈ, ਜਿੰਨੀ ਕੁ ਥਾਂ ਹੈ ਉਹਨਾਂ 'ਚ ਖਲੋ ਕੇ ਅਸੀਂ ਆਪਣੇ ਵਿਚਾਰਾਂ ਦੀ ਆਜ਼ਾਦੀ ਦੀ ਲੜਾਈ ਲੜ ਰਹੇ ਹਾਂ। The campaigns of returning awards by writers and scientists brought the anxiety of intellectuals before society, ਵੀ ਜਿਨ੍ਹਾਂ ਨੇ ਆਪਣੇ ਅਵਾਰਡ ਵਾਪਸ ਕੀਤੇ ਉਹਨਾਂ ਨੇ ਸਮਾਜ ਦੇ ਸਾਹਮਣੇ ਆਪਣੀ ਚਿੰਤਾ ਦਾ ਇਜ਼ਹਾਰ ਕੀਤਾ। They were concerned about everything that is going against the principles of equality, freedom of expression, cultural diversity and secular values in our nation, ਕਿ ਜਿਹੜੇ ਸਾਡੇ ਦੇਸ਼ ਦੇ ਵਿੱਚ ਇੱਕ ਦੂਜੇ ਪ੍ਰਤੀ ਬਰਾਬਰੀ ਦੀ ਭਾਵਨਾ, ਵਿਚਾਰਾਂ ਦਾ ਆਜ਼ਾਦੀ ਦੇ ਪ੍ਰਗਟਾਵਾ ਔਰ ਤਹਿਜ਼ੀਬੀ ਵਖਰੇਵਾਂਪਨ ਔਰ ਸੈਕੂਲਰ ਵੈਲਿਊਜ਼ ਨੂੰ ਜੋ ਚੈਲੰਜ ਹੈ। There have been 3 yatras or journeys of writers and poets to express solidarity with the families of Pansare, Dabolkar and Kalburji so far. ਵੀ 3 ਵਾਰ ਇਹਨਾਂ ਲਿਖਾਰੀਆਂ ਨੇ ਯਾਤਰਾਵਾਂ ਕੀਤੀਆਂ, ਇਹਨਾਂ ਤਿੰਨੋਂ ਹੀ ਜਿਹੜੇ ਮਾਰੇ ਗਏ ਨੇ ਉਹਨਾਂ ਨਾਲ ਆਪਣੀ ਹਮਦਰਦੀ ਦਿਖਾਉਂਦੇ ਆ। The first was a part of Dakshinyan campaign in which 14 eminent writers from Gujarat visited Pune, Kolhapur and Tanwad, where the 3 rationalists were killed, ਕਿ ਵੀ ਜਿੱਥੇ ਮਾਰੇ ਗਏ ਸੀ ਉੱਥੇ ਗੁਜਰਾਤ ਤੋਂ ਵੀ ਜਿਹੜੇ ਨੇ ਉਹ ਰਾਈਟਰ ਆਏ। Then a team of Marathi writers and activists followed the same route during their journey to Goa for a national conference in defense of freedom of expression held in November 2016. ਅੱਗੋਂ ਉਹਨਾਂ ਦੇ ਵੇਰਵੇ ਨੇ ਕਿ ਵੀ ਉਹ ਗੋਆ 'ਚ ਵੀ ਗਏ ਔਰ ਫਿਰ ਉਹਨਾਂ ਨੇ ਕਿਹਾ ਕਿ ਵੀ as the atmosphere of fear and intimidation grows, hundreds of writers and artists visited the historical place of Dandi, Gujarat, to hold a silent protest march on January 30th, 2016
to commemorate the death anniversary of Mahatma. ਹੁਣ ਇਸ ਕਿਸਮ ਦੀਆਂ ਖਬਰਾਂ ਮੀਡੀਆ 'ਚ ਨਹੀਂ ਆਉਂਦੀਆਂ ਕਿ ਬਈ ਇੰਨੇ 100 ਸੈਂਕੜਿਆਂ ਲਿਖਾਰੀਆਂ ਨੇ ਡੈਂਡੀ ਮਾਰਚ ਕੀਤਾ ਹੈ. A platform of collective voices of the left and Dalit movement was created in Mumbai Collective, while Delhi preserved Pratirodh 1 and 2 with a clear stand to enjoy the right to dissent and free expression. So ਉਹਨੇ ਇਹ ਵੀ ਕਿਹਾ ਬੀਬੀ ਨੇ ਕਿ ਵੀ ਦਲਿਤ ਔਰ ਲੈਫਟਿਸਟ ਜਿਹੜੇ ਨੇ ਉਹ ਵੀ ਇਕੱਠੇ ਆ ਰਹੇ ਨੇ. ਔਰ ਦੂਸਰੇ ਪਾਸੇ ਨੈਕਸਟ ਹੈਡਿੰਗ ਥੱਲੇ ਹੈ criminalizing rights. The atmosphere of fear exists not only because of fundamentalist violence but also because of the criminalization of peaceful expression. ਕਿ ਵੀ ਹੁਣ ਤਾਂ ਜੇ ਤੁਸੀਂ ਸ਼ਾਂਤਮਈ ਤਰੀਕੇ ਨਾਲ ਵੀ ਆਪਣੀ ਗੱਲ ਕਹਿਣਾ ਚਾਹੋ ਜੀ ਉਹਦਾ ਵੀ ਅਪਰਾਧੀਕਰਨ ਕਰ ਦਿੱਤਾ ਗਿਆ. Many have been attacked by the self-appointed nationalists and so-called religious people, while many from the minority communities, especially youth, have been arrested, held in pre-trial detention and subjected to extensive criminal trials by the government machinery. ਕਿ ਵੀ ਬਹੁਤ ਸਾਰਿਆਂ ਨੂੰ ਇਹ ਜਿਹੜੇ ਆਪੇ ਹੀ ਬਣੇ ਦੇਸ਼ ਭਗਤ ਨੇ ਔਰ ਧਾਰਮਿਕ ਲੋਕ ਆਪਣੇ ਆਪ ਨੂੰ ਕਹਿਣ ਵਾਲੇ ਘੱਟ ਗਿਣਤੀਆਂ ਤੇ ਹਮਲੇ ਕਰਦੇ ਨੇ ਨੌਜਵਾਨਾਂ ਦੇ ਉੱਤੇ ਖਾਸ ਤੌਰ ਤੇ. ਔਰ ਬਹੁਤ ਸਾਰੇ ਜਿਹੜੇ ਨੇ ਉਹ ਆਪਣੀ ਇਸ ਕਿਸਮ ਦੀ ਹਰਕਤ ਤੋਂ ਬਾਅਦ ਵੀ ਬਾਹਰ ਘੁੰਮਦੇ ਨੇ. Fear of such repression combined with uncertainty as to how the statutes will be applied leads others to engage in self-censoring. ਕਿ ਇਸ ਡਰ ਦੇ ਥੱਲੇ ਫਿਰ ਬਹੁਤ ਸਾਰੇ ਚੁੱਪਚਾਪ ਆਪ ਹੀ ਆਪਣੇ ਆਪ ਨੂੰ ਸੈਂਸਰ ਕਰਨ ਲੱਗ ਗਏ ਨੇ ਕਿ ਸਰਕਾਰ ਦੇ ਖਿਲਾਫ ਜਾਂ ਹਿੰਦੂਤਵਾ ਦੇ ਖਿਲਾਫ ਕੁਝ ਨਹੀਂ ਕਹਿੰਦੇ. State governments are using draconian laws such as sedition provisions of the penal code, the criminal defamation law and laws dealing with hate speech to silence dissent. These laws have been repeatedly used for political purposes against critics. ਕਿ ਸਰਕਾਰਾਂ ਜਿਹੜੀਆਂ ਨੇ ਦੇਸ਼ਧਰੋਹ ਦੇ ਕਾਨੂੰਨ, ਡਿਫੇਮੇਸ਼ਨ ਕਾਨੂੰਨ, ਹੇਟ ਸਪੀਚ ਕਾਨੂੰਨ ਲਾਗੂ ਕਰਕੇ ਜਿਹੜੀ ਵਿਰੋਧ ਦੀ ਆਵਾਜ਼ ਹੈ ਉਸ ਨੂੰ ਜਿਹੜਾ ਹੈ ਉਹ ਬੰਦ ਕਰ ਰਹੇ ਨੇ. ਫਿਰ ਅੱਗੋਂ ਮੋਦੀ ਦਾ ਹੈ ਕਿ ਵੀ ਕਿਵੇਂ ਯਾਕੂਬ ਮੈਨਨ ਦੀ ਐਗਜ਼ੀਕਿਊਸ਼ਨ ਕੀਤੀ, ਆਊਟਲੁੱਕ ਨੂੰ ਔਰ NDTV ਦਾ ਕੀ ਹਾਲ ਕੀਤਾ. ਔਰ ਜਿਹੜੀ ਵੱਡੀ ਪਿਕਚਰ ਉਹਨੇ ਅਖੀਰ 'ਚ ਕਿਹਾ ਉਹ ਇਹ ਹੈ, the time has come for thinkers, writers, poets, artists, scientists to overcome this feeling of intimidation and regenerate the society. ਨੇ ਕਿਹਾ ਕਿ ਬਈ ਇਹ ਜਿਹੜੇ ਸਾਰੇ ਹੀ ਨੇ ਲੋਕ ਕਵੀ, ਲਿਖਾਰੀ, ਸੋਚਵਾਨ, ਆਰਟਿਸਟ, ਸਾਇੰਸਦਾਨ ਕਿ ਇਸ ਡਰ ਚੋਂ ਨਿਕਲੋ ਔਰ ਸੁਸਾਇਟੀ ਨੂੰ ਬਚਾਉਣ ਦੇ ਲਈ ਇਕੱਠੇ ਹੋਵੋ. Thinkers can become an explosive, powerful force. We have seen some examples in our freedom struggle in revolutionary Russia, Latin America and Africa. We have seen recently in India that the individual writers chose their timing of dissent in tandem with other fellow writers. Their act was not solitary but in solidarity with others. ਉਹਨੇ ਰਸ਼ੀਅਨ ਰੈਵੋਲੂਸ਼ਨ, ਲੈਟਨ ਅਮਰੀਕਾ, ਅਫਰੀਕਾ ਦੀ ਗੱਲ ਕੀਤੀ ਕਿ ਜਿਵੇਂ ਉੱਥੇ ਵੀ ਉਹ ਜਿਹੜੀਆਂ ਆਵਾਜ਼ਾਂ ਉੱਠਦੀਆਂ ਨੇ ਉਹ ਤਬਦੀਲੀ ਲਿਆਉਂਦੀਆਂ ਨੇ. ਸੋ ਇਹਨੇ ਬੀਬੀ ਨੇ ਜਿਹਦਾ ਪਿਓ ਮਾਰਿਆ ਹੋਇਆ ਉਹਨੇ ਕਾਲ ਹੀ ਦਿੱਤੀ ਹੈ ਕਿ ਭਾਈ ਇਕੱਠੇ ਹੋਵੋ. At such a crucial time it will be unfortunate if the real thinkers stop writing or speaking or expressing their views. ਕਿ ਮੰਦਭਾਗੀ ਗੱਲ ਹੋਏਗੀ ਜੇ ਲਿਖਾਰੀ ਚੁੱਪ ਕਰ ਜਾਣ, ਉਹ ਲਿਖਣ ਨਾ, ਸੋਚਣਾ ਬੰਦ ਕਰ ਦੇਣ. The active thinkers can awaken society, create standards of morality, humanism and honesty and preserve them. ਕਿ ਜਿਹੜੇ ਸੋਚਵਾਨ ਲੋਕ ਨੇ ਉਹ ਚੰਗੀ ਸੁਸਾਇਟੀ ਜਿਸ ਦੇ ਵਿੱਚ ਅਖਲਾਕ, ਇਨਸਾਨੀਅਤ, ਇਮਾਨਦਾਰੀ ਵਰਗੀਆਂ ਕਦਰਾਂ ਕੀਮਤਾਂ ਨੇ ਉਹਨਾਂ ਨੂੰ ਸੰਭਾਲ ਸਕਦੇ ਨੇ. The absence of thinkers causes civilizations to collapse. ਜੇ ਸੋਚਵਾਨ ਲੋਕ ਪਾਸੇ ਹੋ ਜਾਣਗੇ ਤਾਂ ਸਭਿਅਤਾਵਾਂ collapse ਹੋ ਜਾਂਦੀਆਂ ਨੇ. We have been observing this decay with our own eyes. ਅਸੀਂ ਆਪਣੀ ਅੱਖਾਂ ਨਾਲ ਦੇਖ ਰਹੇ ਹਾਂ ਕਿ ਸਾਡੀ ਸਭਿਅਤਾ ਡਿਸਟਰਕਸ਼ਨ ਵੱਲ ਜਾ ਰਹੀ ਹੈ. The process of decaying has taken alarming speed. ਜਿਸ ਤੇਜ਼ੀ ਨਾਲ ਇਹ ਡਿਸਟਰਕਸ਼ਨ ਹੋ ਰਹੀ ਹੈ ਇਹ ਫਿਕਰ ਵਾਲੀ ਹੈ. Make the people think aptly at individual, collective level and at the level of small groups in the first step. To create a live internal debate is the second and going to the people and thinking together is the third. ਪਹਿਲਾਂ ਇੱਕ ਇੰਟਰਨਲ ਡਿਬੇਟ ਕ੍ਰੀਏਟ ਕਰੋ, ਫਿਰ ਤੁਸੀਂ ਲੋਕਾਂ ਤੱਕ ਪਹੁੰਚ ਕਰੋ ਔਰ ਫਿਰ ਸਾਂਝੀ ਸੋਚ ਪੈਦਾ ਕਰੋ. ਇਹ ਥਰਡ ਪਾਰਟ ਹੈ. We have seen Russell taking a stand against war. We have seen Satre taking a stand against US in Vietnam. We have seen Chomsky and many others taking a stand against the aggressive foreign policy of America. ਇਹ ਉਹਨੇ ਹਿਸਟੋਰੀਕਲ ਕਰੈਕਟਰ ਕੋਟ ਕੀਤੇ ਨੇ. ਅਜੇ ਵੀ ਜਿਹੜਾ ਚੌਮਸਕੀ ਹੈ ਉਹ ਖੁੱਲ੍ਹ ਕੇ ਅਮਰੀਕਾ ਦੀਆਂ ਨੀਤੀਆਂ ਔਰ ਉਹਨਾਂ ਦਾ ਵਿਰੋਧ ਕਰਦਾ ਹੈ. ਔਰ ਇਹਨੇ ਦੋ ਕਰੈਕਟਰ
ਰਸਲ ਔਰ ਸੈਟਰੇ ਜਿਹੜੇ ਨੇ ਵਿਤਨਾਮ ਵਾਰ ਨੂੰ ਜਿਹਨੇ ਅਪੋਜ਼ ਕੀਤਾ ਸੀ ਉਹਨੂੰ ਕੋਟ ਕੀਤਾ ਜੀ। ਮੈਨੀ ਰਾਈਟਰਸ ਅਪੋਜ਼ਡ ਫ੍ਰੈਂਕੋਸ ਡਿਕਟੇਟਰਸ਼ਿਪ। We have seen and heard the Boshkar, Pansare and Kalburji doing the same during many social campaigns. We have seen them expressing their views fearlessly throughout their lives. The strategy to fight the battle with right-wing forces, in Pansara's word, is Shatru Mitra Vivek. ਵਿਵੇਕ ਦੇ ਨਾਲ ਤੁਸੀਂ ਇੱਕ ਜਿਹੜਾ ਵਿਚਾਰ ਨੂੰ ਅਪੋਜ਼ ਕਰੋ। The regressive forces are in power not because they have support from the majority of the people, but because the progressive forces are scattered and not united. The union of the left and Dalit movement can challenge the communal forces in power, he used to say. ਉਹਨੇ ਆਪਣੇ ਪਿਓ ਨੂੰ ਕੋਟ ਕੀਤਾ ਹੈ ਕਿ ਵੀ ਇਹ ਰਾਈਟ ਵਿੰਗਰ ਇਸ ਲਈ ਨਹੀਂ ਆਏ ਕਿ ਲੋਕ ਇਹਨਾਂ ਦੇ ਨਾਲ ਨੇ, ਪਰ ਇਸ ਲਈ ਵੀ ਜਿਹੜੇ ਆਜ਼ਾਦੀ ਦੀ ਆਵਾਜ਼ ਵਾਲੇ ਨੇ, ਭਲੇ ਲੋਕ ਨੇ, ਉਹ ਸਾਰੇ ਖਿਲਰੇ ਹੋਏ ਨੇ। ਔਰ ਜੇ ਦਲਿਤ ਔਰ ਇਹ ਫੋਰਸਿਸ ਜਿਹੜੀਆਂ ਨੇ ਇਕੱਠੀਆਂ ਆਉਂਦੀਆਂ ਨੇ ਕਿ ਵੀ ਇਹ ਸੋ ਇਫ ਨਾਓ ਦ ਗਵਰਨਮੈਂਟ ਐਟ ਦ ਸੈਂਟਰ ਸੇਜ਼ that people should sacrifice their desire for justice and truth in the national interest in the name of nationalism and patriotism, it should be opposed. ਉਹਨੇ ਕਿਹਾ ਜੀ ਮਤ ਬਾਏ ਕਰੋ ਇਹਨਾਂ ਦਾ ਰਾਸ਼ਟਰਵਾਦ ਔਰ ਦੇਸ਼ ਭਗਤੀ ਦੇ ਨਾਰੇ, ਵਿਰੋਧ ਕਰੋ। if there are forces which declare that India will be a Hindu Rashtra by 2023 or 2025, they should be opposed. ਕਿ ਵੀ ਜਿਹੜੇ ਕਹਿੰਦੇ ਨੇ ਜੀ ਅਸੀਂ 2023-2025 ਤੱਕ ਭਾਰਤ ਨੂੰ ਹਿੰਦੂ ਰਾਸ਼ਟਰ ਬਣਾ ਦੇਣਾ, ਉਹਨਾਂ ਦਾ ਵਿਰੋਧ ਕਰੋ। For this is a secular nation and will remain secular. ਇੱਕ ਸੈਕੂਲਰ ਦੇਸ਼ ਹੈ ਔਰ ਇਵੇਂ ਹੀ ਰਹੇਗਾ। This is a democratic nation and will remain so. ਸੋ ਮੈਂ ਮੇਗਾ ਪਾਨਸਾਰੇ, ਜਿੱਥੇ ਅਸੀਂ ਅਰੁਣਧਾਤੀ ਰॉय ਵਰਗੀਆਂ ਬਹਾਦਰ ਆਵਾਜ਼ਾਂ ਜਾਂ ਮੇਧਾ ਪਾਟੇਕਰ, ਉਸ ਦੀ ਹਮੇਸ਼ਾ ਸਰਾਹਤਾ ਕਰਦੇ ਹਾਂ। ਇਹ ਪਹਿਲੀ ਵਾਰ ਮੇਗਾ ਪਾਨਸਾਰੇ ਦੀ ਇਹ ਲਿਖਤ ਮੇਰੇ ਸਾਹਮਣੇ ਆਈ ਤਾਂ ਮੈਨੂੰ ਲੱਗਿਆ ਕਿ ਵੀ ਇਹ ਬਹਾਦਰ ਆਵਾਜ਼ਾਂ ਨੇ ਔਰ ਮੈਂ ਇੱਕ ਸੈਗਮੈਂਟ ਇਸ ਬਹਾਦਰ ਆਵਾਜ਼ ਦੇ ਨਾਂ ਕੀਤੇ। ਹਾਲਾਂਕਿ ਕਈਆਂ ਨੂੰ ਲੱਗਦਾ ਹੋਏਗਾ ਕਿ ਜੀ ਇਹ ਕੁਝ ਚੀਜ਼ਾਂ ਰਿਪੀਟ ਹੁੰਦੀਆਂ, ਦੂਜੇ ਵੀ ਕਹਿੰਦੇ ਨੇ, ਅਸੀਂ ਵੀ ਕਹਿੰਦੇ, ਪਰ ਨਹੀਂ, ਮੈਂ ਸਮਝਦਾ ਵੀ ਜੇ ਇਹ ਬਹਾਦਰ ਆਵਾਜ਼ਾਂ ਨੂੰ ਅਸੀਂ ਰੈਕਗਨਾਈਜ਼ ਨਹੀਂ ਕਰਾਂਗੇ ਤੇ ਕੌਣ ਕਰੇਗਾ? ਕਿਉਂਕਿ ਉੱਥੇ ਸੋ ਕਾਲਡ ਮੁਖਤਾਰਾ ਮੀਡੀਆ ਨੇ ਨਹੀਂ ਚੁੱਕਣਾ ਹੈ। ਸੋ ਮੈਂ ਸਮਝਦਾ ਜਿਹਨੇ ਆਪਣਾ ਪਿਓ ਕੁਰਬਾਨ ਕੀਤਾ ਤੇ ਬਹਾਦਰ ਕੁੜੀ ਨੇ ਫਿਰ ਪੈਨ ਫੜਿਆ ਔਰ ਉਹਨੇ ਕਿਹਾ ਵੀ ਅਸੀਂ ਤੁਹਾਡਾ ਹਿੰਦੂ ਰਾਸ਼ਟਰ ਨਹੀਂ ਬਣਨ ਦੇਣਾ, ਇਹਨੂੰ ਅਸੀਂ ਜਿਹੜਾ ਉਹ ਡੈਮੋਕ੍ਰੇਸੀ ਨੂੰ ਅਸੀਂ ਰੱਖਣਾ ਔਰ ਅਸੀਂ ਆਪਣੀਆਂ ਤਾਕਤਾਂ ਦਲਿਤ ਔਰ ਪ੍ਰੋਗਰੈਸਿਵ ਅਸੀਂ ਇਕੱਠੇ ਹੋ ਕੇ ਤੁਹਾਡੇ ਰਾਸ਼ਟਰਵਾਦ ਦਾ ਇਹ ਕਰੇਜ। ਔਰ ਮੈਂ ਸਮਝਦਾ ਵੀ 30 ਮਿਲੀਅਨ ਸਿੱਖ ਕੌਮ ਦੇ ਸਾਹਮਣੇ ਇਹ ਰੋਲ ਮਾਡਲ ਨੇ ਕਿ ਅਸੀਂ ਵੀ ਆਪਣੀ ਤਾਕਤ ਜਿਹੜੀ ਹੈ, ਆਪਣੀ એનર્ਜੀ ਅੱਜ ਜਿਹੜੀ ਉੱਥੇ ਚੱਲ ਰਿਹਾ ਹੈ ਰਾਸ਼ਟਰਵਾਦ, ਹਿੰਦੂ ਰਾਸ਼ਟਰਵਾਦ, ਇਸ ਦੇ ਖਿਲਾਫ ਆਵਾਜ਼ ਬੁਲੰਦ ਕਰੀਏ ਔਰ ਇਹਨਾਂ ਸਾਰੀਆਂ ਤਾਕਤਾਂ ਦੇ ਨਾਲ ਮਿਲ ਕੇ ਇਹਨਾਂ ਫਿਰਕੂ ਤਾਕਤਾਂ ਦਾ ਮੂੰਹ ਭੰਨੀਏ। ਇਹ ਇਸ ਵੇਲੇ ਸਭ ਤੋਂ ਅਹਿਮ ਗੱਲ ਹੈ। ਜੀ ਡਾਕਟਰ ਸਾਹਿਬ, ਬਿਲਕੁਲ। ਇੱਥੇ ਲੈਣੇ ਆ ਬ੍ਰੇਕ। ਵੀਅਰਸ, ਤੁਸੀਂ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਆ ਆਫਟਰ ਦਿਸ ਸ਼ਾਰਟ ਬ੍ਰੇਕ।